ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਮੇਜਰ ਸਿੰਘ ਵਾਸੀ ਸਿੰਘ ਸਭਾ ਲੰਡਨ ਈਸਟ ਗੁਰਦੁਆਰਾ ਸਾਹਿਬ 7 ਕਿੰਗ ਤੋਂ ਇਸ ਵੇਲੇ ਬੋਲ ਰਿਹਾ ਹੈ ਕਿ ਜੋ ਕਰੋਨਾ ਵਾਇਰਸ ਨੇ ਪਿਛਲੇ ਤਕਰੀਬਨ 2.5-3 ਮਹੀਨਿਆਂ ਤੋਂ ਦੁਨੀਆ ਵਿੱਚ ਕਹਿਰ ਮਚਾਇਆ ਹੋਇਆ ਹੈ, ਉਸ ਦੀ ਸਮਾਪਤੀ ਲਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਮੈਂ ਆਪਣੇ ਵੱਲੋਂ ਅਤੇ ਗੁਰਦੁਆਰਾ ਸਾਹਿਬ ਦੀ ਸਮੂਹਕ ਪ੍ਰਬੰਧਕ ਕਮੇਟੀ ਅਤੇ ਹੋਰ ਵੀ ਸਾਰੀ ਹੀ ਸਿੱਖ ਸੰਗਤ ਵੱਲੋਂ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ ਕਿ ਇਸ ਤੋਂ ਸਾਨੂੰ ਛੁਟਕਾਰਾ ਦਿਵਾਉਣ ਦੀ ਕਿਰਪਾਲਤਾ ਕਰਨ ਅਤੇ ਧੰਨਵਾਦੀ ਬਣਾਉਣ। ਦਾਸ ਧੰਨ ਧੰਨ ਸਾਹਿਬ ਅੱਜ ਦਾ ਜਿਹੜਾ ਜੋ ਪ੍ਰੋਗਰਾਮ ਹੈ ਉਹ ਅਸੀਂ ਸਿਰਫ ਇੰਨਾ ਹੀ ਕਰਨਾ ਸੀ ਕਿ ਦੁਨੀਆ ਸਾਰੀ ਇਲਾਕੇ ਦੀ ਸੰਗਤ ਨੂੰ ਈਸਟ ਲੰਡਨ ਹੈਵਰਿੰਗ ਅਤੇ ਰਾਮਫੋਰਡ ਏਰੀਆ ਦੇ ਇਲਾਕੇ ਦੀ ਸਾਰੀ ਸੰਗਤ ਨੂੰ ਇਹ ਸੂਚਿਤ ਕੀਤਾ ਜਾਵੇ ਤਾਂ ਕਿ ਗੁਰਦੁਆਰਾ ਜਿਹੜਾ ਸਾਹਿਬ ਹੈ ਇਹ 2 ਵੇਲੇ ਸਵੇਰ ਦਾ ਪਾਠ ਸਵੇਰ ਨੂੰ ਕਰਦੇ ਹਨ ਅਤੇ ਸ਼ਾਮ ਦਾ ਪਾਠ ਸ਼ਾਮ ਨੂੰ ਸਾਡੇ ਗਿਆਨੀ ਜੀ ਕਰ ਰਹੇ ਹਨ। ਅਤੇ ਇਸੇ ਹੀ ਤਰ੍ਹਾਂ ਸਾਡੀ ਯੂਥ ਟੀਮ ਜੋ ਹੈ ਉਹ ਯੂਥ ਟੀਮ ਬੜੇ ਹੀ ਸੁਚੱਜੇ ਢੰਗ ਨਾਲ ਲੰਗਰ ਜੋ ਹਸਪੀਟਲਾਂ ਦੇ ਵਿੱਚ ਦੇ ਰਹੀ ਹੈ ਅਤੇ ਹੋਰ ਵੀ ਜਿਹੜੇ ਲੋੜਵੰਦਾਂ ਤੱਕ ਵੀ ਉਹਨਾਂ ਦੇ ਘਰੀਂ ਲਿਜਾ ਕੇ ਵੀ ਲੰਗਰ ਦਿੰਦੇ ਹਨ ਅਤੇ ਜਾਂ ਕਈ ਲੋਕ ਇੱਥੇ ਆ ਕੇ ਵੀ ਲੈ ਜਾਂਦੇ ਹਨ। ਤਕਰੀਬਨ 550 ਲੰਗਰ ਰੋਜ਼ ਦਾ ਇਹ ਲੱਗਦਾ ਹੈ। ਸੋ ਮੈਂ ਇਹਨਾਂ ਸਾਰਿਆਂ ਦਾ ਨੌਜਵਾਨਾਂ ਦਾ ਆਪਣੇ ਵੱਲੋਂ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਵੀ ਕਰਦਾ ਹਾਂ ਅਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਉਹਨਾਂ ਨੂੰ ਸਮੱਤ ਬਖਸ਼ਿਸ਼ ਕਰਨ ਤਾਂ ਕਿ ਹੋਰ ਵੀ ਇਸ ਤੋਂ ਬਾਅਦ ਵੱਧ ਚੜ੍ਹ ਕੇ ਸੰਗਤ ਦੇ ਕੰਮਾਂ ਵਿੱਚ ਹਿੱਸਾ ਲੈ ਕੇ ਧੰਨਵਾਦੀ ਬਣਾਉਣ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇੱਕ ਦਫਾ ਫਿਰ ਆਪਣੀ ਪ੍ਰਬੰਧਕ ਵਾਹਿਗੁਰੂ ਸਾਧ ਸੰਗਤ ਜੀ, ਆ ਹੈਗਾ ਸਿੰਘ ਸਭਾ ਲੰਡਨ ਈਸਟ 7 ਕਿੰਗਸ ਗੁਰਦੁਆਰਾ ਸਾਹਿਬ। ਤੁਸੀਂ ਦੇਖ ਰਹੇ ਆ ਕਮੇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਆਪਾਂ ਕਹਿ ਸਕਦੇ ਟੇਕ ਅਵੇ ਲੰਗਰ ਫੀਡ ਜਿਹੜੇ ਸ਼ੁਰੂ ਕੀਤੀ ਆ, ਜਿਹੜੇ ਆਪਣੇ ਹੋਮਲੈਸ ਆ ਜਾਂ ਜਿਹੜੇ ਸਾਡੇ ਸੀਨੀਅਰਸ ਆ ਬਜ਼ੁਰਗ ਜਾਂ ਸਟੂਡੈਂਟਸ। ਅਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਆ ਹੈਗਾ ਹਾਈ ਰੋਡ। ਇੱਥੇ ਸਵੇਰ ਨੂੰ ਗੱਡੀ ਦੀ ਗੱਡੀ ਚੜ੍ਹੀ ਹੁੰਦੀ ਆ, ਹੁਣ ਜਾੜ ਪਈ ਆ, ਦੇਖ ਲਓ ਜੀ ਸਭ ਕੁਛ ਬੰਦ ਆ, ਨਾ ਕੋਈ ਗੱਡੀ ਆਉਂਦੀ ਆ ਨਾ ਕੋਈ ਬੱਸ, ਐਨ ਟੋਟਲੀ ਐਮਟੀ ਰੋਡ। ਇਹ ਹੁਣ 9 ਵੱਜ ਗਏ, ਨਹੀਂ ਤਾਂ ਇੱਥੇ ਤੁਸੀਂ ਜਿਹੜੇ ਰਹਿੰਦੇ ਆ ਪਤਾ ਹੀ ਆ, ਪਰ ਬਾਹਰਲੇ ਮੁਲਕਾਂ 'ਚ ਨਹੀਂ ਪਤਾ, ਇੱਥੇ ਪੂਰਾ ਕਿਊ ਲੱਗਾ ਹੁੰਦਾ। ਆ ਦੇਖ ਲਓ ਸਾਰੇ ਦੁਨੀਆ ਨੂੰ ਰੱਬ ਨੇ ਅੰਦਰ ਬਾੜਤਾ। ਜਿਹੜੇ ਕਹਿੰਦੇ ਰੱਬ ਹੈ ਨਹੀਂ, the boys that don't believe in God, now you can see for yourself what's happening here on the streets. There's a police van going past. Morning gents, everything's good, just doing the home feed. We'll be down the bottom of the high road again to do more, yeah? Thank you very much, take care. ਆ ਦੇਖ ਲਓ, these are key workers, ਜਿਹੜੀ ਪੁਲਿਸ ਹੈ ਇੰਗਲੈਂਡ ਦੀ, ਡਾਕਟਰ ਨਰਸਾਂ, ਉਹਨਾਂ ਨੂੰ ਵੀ ਆਪਣੀ ਜਾਨ ਦਾ ਫਿਕਰ ਆ ਔਰ ਉਹ ਸਭ ਕੁਛ ਛੱਡ ਕੇ ਉਹ ਜਿਹਦੇ ਕੋਲ ਮੁਲਕ ਨੂੰ ਚਲਾ ਰਹੇ ਆ। ਹੁਣ ਸਾਡੇ ਵੀਰ ਇੱਥੇ ਖੜੇ ਆ ਸਵੇਰ ਦੇ। First of all, I want to say the food today is prepared by Singh Sabha East London, and we're very grateful for everything they've given to us. ਵਾਹਿਗੁਰੂ ਵਾਹਿਗੁਰੂ। Just bought the langar from the Gurdwaras, as you can see. There's 100 mils here. So I'll ask a few questions. Where will this food be going? Food we will take into any extra theatres and another wards. Okay. So basically it's distributed amongst all the staff? Yes. Yeah? Yes. Is it well appreciated? Is it much needed or not? I think there are, because the people doing 12-hour shift. 12-hour shifts? There are need. Okay. Food and, so it's not... It's really great. We are grateful. ਵਾਹਿਗੁਰੂ ਵਾਹਿਗੁਰੂ ਜੀ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਟਾਈਮ ਚੱਲ ਰਿਹਾ ਭਾਜੀ, ਬਹੁਤ ਹੀ ਮਤਲਬ ਕਿ ਡਿਫੀਕਲਟੀ ਦੇ ਟਾਈਮ ਹੈ, ਜਿਹੜਾ ਕਿ ਬਹੁਤ ਸਾਰੇ ਸਟੂਡੈਂਟਸ ਨੂੰ, ਮੇਰੇ ਵਰਗੇ ਭਰਾਵਾਂ ਨੂੰ, ਭੈਣਾਂ ਨੂੰ ਬਹੁਤ ਫੇਸ ਕਰਨਾ ਪੈਂਦਾ ਆ। ਸੋ ਅਸੀਂ ਸਾਰੇ ਚਾਹੁੰਦੇ ਹਾਂ ਵੀ ਸਾਰੇ ਆਪਾਂ ਮਿਲ ਕੇ ਸੇਵਾ ਕਰੀਏ, ਜਿਹੜਾ ਵੀ ਕੋਈ ਭੁੱਖਾ ਨਾ ਰਵੇ ਕਿਤੇ ਵੀ। ਅਤੇ ਇਸ ਕਰਕੇ ਸਾਰਿਆਂ ਨੂੰ ਜ਼ਰੂਰ ਦਸਵੰਧ ਕੱਢਣਾ ਚਾਹੀਦਾ ਹੈ ਜੀ, ਤੇ ਸੇਵਾ ਕਰਨੀ ਚਾਹੀਦੀ ਹੈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, we're at Singh Sabha London East Barking Gurdwara Sahib. We're still in lockdown, 2nd month. Those of you that are not aware, Singh Sabha London East is the only sabha in the country which manages 2 Gurdwara Sahibs, 2 large Gurdwara Sahibs, should I say. One is here, Singh Sabha London East Barking, and the other one is
Singh Sabha, London East, Seven Kings Gurdwara Sahib. It's the only committee, management committee in the country that manages 2 Gurdwara Sahibs in 2 different boroughs. And under the Singh Sabha, London East, the largest catchment area, the most of East London, and goes into Essex. So as you can imagine, the number of Sangha members is huge here in Singh Sabha, London East. While the lockdown is on, due to the government guidelines, the gates are closed to the Sangat, but behind the gates, a lot is still going on in running of the Gurdwara Sahibs. First of all, as you can see, towards the left there, the brand new Gurdwara building project is still underway. It's still on full steam. The Gurdwara Dharmic programs, the religious programs are still going on behind closed doors, as you can see live on the Gurdwara Facebook daily. And on top of that, the Guru Nanak Dev's Langar, whereas before it was just the Singh Sabha members coming in and having Langar, but now it has reached out to the wider community where needed. We'll take you inside and show you what's happening behind locked gates here at Singh Sabha, London East, Barking Gurdwara. Just like to give you a little update to the Sangat about the SSLE Langar service. It started off with a few pieces to our local hospital, which is King George Hospital. The youth team members got together. ਤੇ ਸਲਾਹ ਕੀਤੀ ਸੀ ਕਿ ਆਪਾਂ ਜਿਹੜੇ ਡਾਕਟਰਾਂ ਨਰਸਾਂ ਨੂੰ ਥੋੜ੍ਹੇ ਪੀਜੇ ਦਈਏ once a week as a good gesture. ਫਿਰ ਜਿਹੜੇ ਸਾਡੇ ਮੈਨੇਜਮੈਂਟ ਕਮੇਟੀ ਆ ਤੇ ਸਾਡੇ ਜਿਹੜੇ ਸੀਨੀਅਰਸ ਆ ਉਹਨੇ ਕਿਹਾ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ ਮੁੰਡਿਓ, ਜਿਹੜੇ ਡਾਕਟਰਾਂ ਤੇ ਨਰਸਾਂ ਨੂੰ ਪੀਜੇ ਦੇ ਰਹੇ ਆ, ਪਰ ਨਾਲ ਦੀ ਨਾਲ ਜਿਹੜੇ ਸਾਡੇ ਆਪਣੇ ਸਟੂਡੈਂਟ ਵੀਰ ਜਾਂ ਜੋ ਬਜ਼ੁਰਗ ਇਕੱਲੇ ਘਰਾਂ 'ਚ ਬੈਠੇ ਉਹਨਾਂ ਦੇ ਕੁਛ ਸੋਚੋ, ਉਹਨਾਂ ਦੀ ਵੀ ਸਪੋਰਟ ਕਰਨੀ ਆਪਣੀ ਪੂਰੀ ਡਿਊਟੀ ਆ. ਫਿਰ we had a little get together with the youth team and we decided how we're going to go forward with this Langar service. It wasn't easy, as you know. According to the government guidelines, the Gurdwaras are locked. We're not allowed to come in. So we had a meet up with our local MP Sam Terry. We took his guidance. He guided us that the Gurdwara Sevadars, the Gurdwara chefs you could say, ਉਹ ਲੰਗਰ ਬਣਾਓਗੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ. ਜਿਹੜੇ ਸਾਡੇ ਇੱਥੇ ਬਾਬਾ ਜੀ ਆ ਤੇ ਗੁਰਮੀਤ ਸਿੰਘ ਭਾਜੀ, ਇਹ ਦੋਨੇ ਸਵੇਰ ਨੂੰ ਲੰਗਰ ਬਣਾਉਂਦੇ ਆ. ਅਤੇ ਉਸ ਤੋਂ ਬਾਅਦ ਉਹ ਬਣਾ ਕੇ ਇੱਥੇ ਰੱਖ ਦਿੰਦੇ ਆ 2 ਪਤੀਲੀਆਂ 'ਚ. ਅਤੇ ਆਹ ਸਾਡੇ ਵੀਰ ਤੋਂ ਆਉਂਦੇ ਆ, ਇਹ ਪੈਕਿੰਗ ਕਰਦੇ ਆ. ਇਹਨਾਂ ਦਾ ਕੰਮ ਆ ਡੱਬਿਆਂ 'ਚ ਬੰਦ ਕਰਨਾ. ਅਤੇ ਫਿਰ ਪਿਛਲੇ ਪਾਸੇ ਸਾਡੇ ਖੜ੍ਹੇ ਆ 2 ਵੀਰ, ਇੱਦਾਂ ਹੀ ਚੇਂਜ ਰੋਜ਼ ਹੀ ਹੁੰਦੇ ਆ. ਇਹ ਆਉਂਦੇ ਆ ਬੈਗਾਂ 'ਚ ਪਾ ਕੇ ਆਪਣੀਆਂ ਗੱਡੀਆਂ 'ਚ ਰੱਖ ਕੇ ਅਤੇ ਬਾਹਰ ਲੈ ਜਾਂਦੇ ਆ. ਲੰਗਰ ਆਪਣਾ ਕਿੱਥੇ ਜਾਂਦਾ ਆ, ਇਹ ਤਕਰੀਬਨ ਆਪਣਾ ਏਮ ਆ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ. 550 ਡੱਬਾ ਆਪਾਂ ਘੱਟ ਤੋਂ ਘੱਟ ਰੋਜ਼ ਹੀ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਦੋਨੇ ਗੁਰਦੁਆਰਾ ਸਾਹਿਬ ਤੋਂ. 250-300 ਇੱਧਰੋਂ 250-300 ਉੱਧਰੋਂ, ਤਾਂ ਕਿ ਈਕੁਅਲ ਰਵੇ ਅਤੇ ਕਿ ਬਾਹਲੀ ਪ੍ਰੈਸ਼ਰ ਸਾਡੇ ਜਿਹੜੇ ਸੇਵਾਦਾਰ ਆ ਸ਼ੈਫਸ ਉਹਨਾਂ 'ਤੇ ਨਾ ਪਵੇ. From here, Barking Gurdwara Sahib, the Langar is going to the local hospitals, which are local here, Barking Hospital, which is in Uppany Lane, King George Hospital, Queen's Hospital, the new Nightingale Hospital in the Docklands, and Whips Cross Hospital. On top of that, from here at Barking, it's also going to Barking Library, the Learning Centre, and Barking Salvation Army. Sometimes we get a bit of a problem. We're on the phone to the MP Secretary daily 4 or 5 times a day. Like last week, it was very busy at Uppany. ਉੱਥੇ ਆਪਣੇ ਟੈਸਟਿੰਗ ਕਰ ਰਹੇ ਸੀਗੇ ਅਤੇ ਆਰਮੀ ਆਈ ਸੀ, ਬ੍ਰਿਟਿਸ਼ ਆਰਮੀ ਦੇ ਸੋਲਜਰਸ, ਅਤੇ ਉਹਨੇ ਪੁੱਛਿਆ ਜਿੱਦਾਂ ਅਗਰ ਸਵੇਰ ਨੂੰ ਕਿ ਤੁਸੀਂ ਪਲੀਜ਼ 50 ਡੱਬੇ ਹੋਰ ਉੱਥੇ ਘੱਲ ਦਿਓ. ਫਿਰ ਕਈ ਵਾਰ ਥੋੜ੍ਹੀ ਪ੍ਰੋਬਲਮ ਪੈ ਜਾਂਦੀ ਆ, ਪਰ ਇਨ ਜਨਰਲ ਸਾਡਾ ਹਿਸਾਬ ਹੁੰਦਾ 500 ਤੋਂ 600 ਡੱਬਾ ਡੇਲੀ ਜਾ ਰਿਹਾ, ਤਕਰੀਬਨ 4000 ਡੱਬਾ ਵੀਕ ਦਾ ਲੱਗ ਰਿਹਾ. ਇਹ ਸੰਗਤ ਜੀ, ਦਿਸ ਇਜ਼ ਦਾ ਅਪਡੇਟ. ਇਹ ਟੀਮਾਂ ਬਣੀਆਂ ਆ ਜਿਹੜੇ ਸਮਾਨ ਇਕੱਠੇ ਕਰਦੇ ਆ, ਉਹਨਾਂ ਟੀਮਾਂ ਬਣੀਆਂ ਆ, ਉਹਨੇ ਥੋਕ ਮਾਲ ਬਾਇੰਗ ਕਰਨੀ ਆ, ਜਿੱਦਾਂ ਬਾਕਸੇ ਉੱਥੇ ਪਏ ਪਰੇ, ਅਤੇ ਦਾਲਾਂ ਚੌਲ ਔਡਰ ਕਰਨੇ ਆ ਥੋਕ. ਇੱਕ ਟੀਮ ਬਣੀ ਮੁੰਡਿਆਂ ਦੀ ਜਿਹੜੇ ਟੈਲੀਫੋਨਾਂ 'ਤੇ ਆ, ਉਹਨਾਂ ਦਾ ਕੰਮ ਹੈ ਟੈਲੀਫੋਨ ਲੈਣੇ ਜਿਹੜੇ ਘਰਾਂ 'ਚ ਡਿਲੀਵਰੀਆਂ ਜਾ ਰਹੀਆਂ. ਅਤੇ ਦੂਜੀ ਟੀਮ ਬਣੀ ਆ ਜਿਹੜੇ ਡਿਲੀਵਰੀ ਡਰਾਈਵਰ ਲਈ ਆ, ਉਹ 'ਚ ਸਾਡੇ ਭਰਾ ਆ ਪਿੰਦਾ ਸਿੰਘ ਅਤੇ ਉਹਦੀ ਟੀਮ. ਉਹਨਾਂ ਦਾ ਕੰਮ ਆ ਕਿ ਡਿਲੀਵਰੀ ਡਰਾਈਵਰ ਔਰਗਨਾਈਜ਼ ਕਰਨੇ ਆ. ਸੋਸ਼ਲ ਮੀਡੀਆ ਦੀ ਟੀਮ ਆ, ਉਹਦਾ ਕੰਮ ਆ ਕਿ ਆ ਜਿਹੜੇ ਵੀਡੀਓ ਬਣ ਰਹੇ ਆ, ਫੋਟੋਆਂ ਖਿੱਚ ਹੋ ਰਹੀਆਂ, ਕਿੱਥੇ ਜਾ ਰਿਹਾ ਸਮਾਨ, ਉਹਨਾਂ ਦਾ ਕੰਮ ਹੈ ਤੁਹਾਡੇ ਸੰਗਤਾਂ ਦੇ ਪਹੁੰਚਾਉਣਾ. ਅਤੇ ਇਸ ਤਰ੍ਹਾਂ ਇਸ ਰੇਂਜ ਆਫ ਟੀਮ ਵਰਕਿੰਗ ਟੂਗੈਦਰ ਜਿਹੜੀ ਸਾਡੀ ਕਮੇਟੀ ਆ, ਉਹਨਾਂ ਕੰਮ ਕਰਦੇ ਆ ਫੋਨਾਂ 'ਤੇ. MP working with his team,
working with our Sevadars. So it's a complete community project. That's just a little update for the Langar service this week. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਗੁਰੂ ਘਰ ਦੇ ਵਿੱਚੋਂ ਜੂਸ ਟੀਮ ਵੱਲੋਂ ਓਵਰ ਮੰਥ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਤਕਰੀਬਨ ਵੀਕਲੀ 4000 ਮੀਲ ਪਲੱਸ ਅਸੀਂ ਕਰਦੇ ਹਾਂ। ਸੋ ਇਹ ਪਹਿਲਾਂ ਜੂਸ ਟੀਮ ਨੇ ਹੀ ਗੁਰੂ ਘਰ ਦੀ ਐਗਜ਼ੈਕਟਿਵ ਕਮੇਟੀ ਕੋਲੋਂ ਬੇਨਤੀ ਕਰਵਾ ਕੇ ਤੇ ਕੰਮ ਸ਼ੁਰੂ ਕੀਤਾ ਸੀ ਸੇਵਾ ਲੰਗਰ ਪਾਣੀ ਦਾ। ਸੋ ਜਿਸ ਤਰ੍ਹਾਂ ਹੁਣ ਕਾਫੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਦਾ ਸਰਦਾਰ ਮੇਜਰ ਸਿੰਘ ਬਾਸੀ ਜੀ ਦਾ ਸਾਨੂੰ ਕਾਫੀ ਜੂਸ ਟੀਮ ਨੂੰ ਫੋਨ ਆਉਂਦਾ ਕਿ ਬਹੁਤ ਜ਼ਿਆਦਾ ਸੰਗਤਾਂ ਦੇ ਸਾਨੂੰ ਫੋਨ ਆਉਂਦੇ ਉਹ ਲੰਗਰ ਵਿੱਚ ਸੇਵਾ ਕਰਨੀ ਚਾਹੁੰਦੇ ਆ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਨਾ ਤਾਂ ਕੈਸ਼ ਦੀ ਲੋੜ ਹੈ, ਨਾ ਕਿਸੇ ਗੁਰੂ ਘਰ ਦੇ ਵਿੱਚ ਜਿਹੜਾ ਲੰਗਰ ਦੇ ਰਾਸ਼ਨ ਪਾਣੀ ਦੀ ਲੋੜ ਹੈ, ਕਿਉਂਕਿ ਅਸੀਂ ਕਾਫੀ ਬਲਕ ਦੇ ਵਿੱਚ ਲੈਂਦੇ ਹਾਂ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਰਜਵਿੰਦਰ ਸਿੰਘ ਧਾਲੀਵਾਲ from Singh Sabha, London, East Gurdwaras. I'd just like to touch on a small subject regarding repatriation. If any of our members, their families that are stuck abroad in Punjab, India, that can't get back, they can contact the Gurdwara offices at Seven Kings and at Barking. We are in talks, liaising with our local MP Sam Terry and his team, who are trying their very best on this subject. ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਜੀ ਸਾਡੀ ਬਾਰਕਿੰਗ ਡੈਗਨਮ 6 ਘਰ ਡਿਲੀਵਰੀ ਤੁਸੀਂ ਘਰਾਂ 'ਚ ਲਿਜਾ ਰਹੇ ਲੰਗਰ? ਹਾਂਜੀ। ਠੀਕ ਹੈ ਜੀ। ਫॉर SSLE vulnerable people ਜਿਹੜੇ ਫੋਨ ਕਰਕੇ ਜਿਨ੍ਹਾਂ ਕੋਲ ਲੰਗਰ ਨਹੀਂ ਬਣਦਾ, ਹਾਂਜੀ, ਉਹਨਾਂ ਲਈ ਇਹ ਜਿੱਦਾਂ ਕੋਲ 12 ਤੋਂ ਪਹਿਲਾਂ ਫੋਨ ਜਿਹੜਾ ਕਰ ਜਾਂਦਾ 5 ਤੋਂ 6 ਵਿੱਚ ਲੰਗਰ ਪਹੁੰਚ ਜਾਂਦਾ। ਹਾਂਜੀ ਠੀਕ ਹੈ ਜੀ। ਹਾਂਜੀ ਸਹੀ ਆ, ਸਹੀ ਜਿੱਦਾਂ ਭਾਜੀ ਕਹਿੰਦੇ। ਹਾਂਜੀ ਅਸੀਂ ਹੁਣ ਜਾ ਕੇ ਡਿਲੀਵਰ ਕਰਨਾ ਜਿਨ੍ਹਾਂ ਨੂੰ ਲੋੜ ਆ। ਐਂਡ ਤੁਹਾਨੂੰ ਕੋਈ ਪਤਾ ਕਿਸੇ ਨੂੰ ਨਹੀਂ ਲੰਗਰ ਬਣਦਾ, ਪਲੀਜ਼ ਨੰਬਰ ਫੇਸਬੁੱਕ ਤੇ ਹੈਗਾ ਜਾਂ ਫੋਨ ਕਰੋ। ਅਸੀਂ ਵੀ ਆਲ ਟੂਗੇਦਰ ਇੱਕ ਦੂਜੇ ਦੀ ਹੈਲਪ ਕਰੀਏ ਜਿੰਨੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Well, I'd like to say that this is amazing what you guys are doing, and I've searched pretty much as far wide as gone beyond Canary Wharf, going past Lewisham. I've seen one or two places that I wanted to help, but not like this. Not like this in this scale. I mean, you provide a meal more than any. ਤੁਸੀਂ ਦੱਸੋ ਹੁਣ ਖੁਸ਼ ਆ? ਮੈਂ ਬੜਾ ਖੁਸ਼ ਹਾਂ ਹੁਣ। ਠੀਕ ਆ। ਕੱਲ ਆਏ ਸੀਗੇ, ਅੱਜ ਸਾਡਾ ਬੰਦਾ ਤੁਹਾਨੂੰ ਲੈ ਗਿਆ ਉੱਥੇ, ਕਮਰਾ ਤੁਹਾਨੂੰ ਮਿਲ ਗਿਆ। ਉਹ ਗੋਰੀ ਨੇ ਹਾਂਜੀ, ਗੋਰੀ ਇੱਥੋਂ ਸਾਡੇ ਇੱਥੋਂ ਕੰਮ ਕਰਦੀ ਆ। ਉਹ ਇੱਥੇ ਕੰਮ ਕਰਦੀ। ਠੀਕ ਆ। ਹੁਣ ਖੁਸ਼ ਹੋ ਤੁਸੀਂ? ਕਮਰਾ ਮਿਲ ਗਿਆ ਸੌਣ ਨੂੰ? ਮੈਂ ਖੁਸ਼। ਇਹੀ ਸੁਨੇਹਾ ਆਪਾਂ ਬਾਕੀ ਭਰਾਵਾਂ ਨੂੰ ਦੇਣਾ ਹੈ, ਸਾਰਿਆਂ ਨੂੰ ਰੋਣਾ ਸੌਣ ਦੀ ਕਿਸੇ ਨੂੰ ਲੋੜ ਨਹੀਂ। ਉੱਥੇ ਆਓ, ਉਹ ਕਹਿੰਦੇ ਆਓ, ਪਰ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਕਰਕੇ ਤੁਹਾਨੂੰ ਪ੍ਰੋਬਲਮ ਪਈ ਸੀ। ਹੁਣ ਤੁਹਾਨੂੰ ਦੱਸਿਆ, ਹੁਣ ਤੁਹਾਨੂੰ ਅੰਗਰੇਜ਼ੀ ਤੇ ਪੰਜਾਬੀ ਸਿਖਾਉਣ ਨੂੰ ਬੰਦਾ ਤੁਹਾਨੂੰ ਘੱਲ ਦੂਗੇ ਤੇ ਤੁਹਾਨੂੰ ਕਮਰਾ ਮਿਲੂਗਾ। ਸਾਡੇ ਪੰਜਾਬੀ ਭਰਾਵਾਂ ਨੂੰ ਇਹੀ ਸੁਨੇਹਾ ਦੇਣਾ। ਠੀਕ ਹੈ ਜੀ। 245 ਜਿਹੜੇ ਮੇਲਸ ਹੈਗੇ ਪੈਕ ਕੀਤੇ ਆ। ਉਹਦੇ ਵਿੱਚੋਂ 75 ਮੇਲਸ ਜਿਹੜੇ ਜਾ ਰਹੇ ਆ ਕਿੰਗ ਜੋਰਜ ਹਸਪੀਟਲ, 75 ਜਾ ਰਹੇ ਹੈਗੇ ਆ ਕੁਈਨਸ ਹਸਪੀਟਲ, ਤੇ 50 ਮੇਲਸ ਜਾ ਰਹੇ ਆ ਵਿਪਸ ਕ੍ਰਾਸ ਤੇ Nightingale, and then 20 meals go to Barking, and also we got 35 meals go to Barking Library. Yeah, that's every day, Monday to Sunday. So that's 3 hospitals. Just to say thank you so much for the lovely food that comes through to King George Hospital from the Sikh Temple in Ilford. We really appreciate it. It doesn't go to waste, and it is absolutely delicious. Thank you so much. Fruit. Okay. We're going to go and try and apply for some work now, but it's really helping us out. Like, good. You just really low on money at the moment as well. So. ਹਾਂਜੀ ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਭਾਜੀ ਇੱਥੇ ਆਈਦਾ ਗੁਰੂ ਘਰ ਆਈਦਾ ਗੁੱਟਮੇਜ ਵਾਲੇ ਇੱਥੇ ਹੈਲਪ ਕਰਦੇ ਆ ਭਾਜੀ ਹੁਣੀ। ਇੱਥੇ ਲੰਗਰ ਵੀ ਆਉਂਦਾ 2 ਟਾਈਮ ਮਿਲਦਾ ਸਾਨੂੰ ਸਵੇਰੇ ਸ਼ਾਮ। ਚਲੋ ਹੁਣ ਮੁਸੀਬਤ ਇਦਾਂ ਦੀ ਆ ਗਈ ਸੀ ਸਾਡੀ ਤੇ ਸਾਨੂੰ ਇੱਥੇ ਸਾਨੂੰ ਲੈਂਡਲੋਰਡ ਨੇ ਘਰੋਂ ਕੱਢ ਦਿੱਤਾ ਸੀ ਬਾਹਰ। ਪਹਿਲਾਂ ਇੰਡੀਆ ਤੋਂ ਪੈਸੇ ਮੰਗਾ ਕੇ ਦਿੱਤੇ, ਹੁਣ ਨਹੀਂ ਉਹ ਲੈਂਡਲੋਰਡ ਹੈਲਪ ਨਹੀਂ ਕੋਈ ਕਰਦਾ। ਚਲੋ ਜੀ ਇੱਥੇ ਆਏ ਆ, ਇੱਥੇ ਚਲੋ ਭਾਜੀ ਹੁਣਾਂ ਨੇ ਸਾਨੂੰ ਅੱਗਿਓਂ ਕੌਂਸਲ ਨੇ ਸਾਨੂੰ ਘਰ ਵੀ ਦਿੱਤਾ ਹੁਣ ਰਹਿਣ ਵਾਸਤੇ। ਮੈਂ ਤਾਂ ਇਹ ਕਹਿਣਾ ਚਾਹੁੰਦਾ ਭਾਜੀ ਜਿਹੜੇ ਵੀ ਕੋਈ ਮੇਰਾ ਵੀਰ ਭਰਾ ਬਾਹਰ ਕੋਈ ਰਹਿੰਦਾ ਵਾ ਉਹ ਇੱਥੇ ਗੁੱਟਮੇਜ ਗੁਰਦੁਆਰੇ ਆਓ, ਨਾਲੇ ਲੰਗਰ ਛਕੋ, ਨਾਲੇ ਲੈ ਕੇ ਜਾਓ ਆਪਣੇ ਘਰ ਨੂੰ ਤੇ ਨਾਲੇ ਤੁਹਾਡੀ ਹੈਲਪ ਕਰਨਗੇ। Yeah, hello, Waiguru Ji Ka Khalsa, Waiguru Ji Ki Fateh. Today from Barking Gurdwara we bought Whipshaws Hospital some Easter eggs and Langar. They're from volunteers. Team. Waiguru Ji Ka Khalsa, Waiguru Ji Ki Fateh ਜੀ। ਪਹਿਲਾਂ ਤਾਂ ਸਾਰੇ ਸੇਵਾਦਾਰਾਂ ਦਾ ਬਹੁਤ ਧੰਨਵਾਦ ਕਰਦੇ ਆ, ਜਿੰਨੇ ਵੀ ਸੇਵਾਦਾਰ ਇਨਵੋਲਵ ਹੈਗੇ ਆ ਲੰਗਰ ਲਿਆਉਣ ਦੇ ਵਿੱਚ, ਲੰਗਰ ਪਾਉਣ ਵਿੱਚ। ਗੁਰੂ ਘਰ ਦੀ ਪ੍ਰਬੰਧਕ ਕਮੇਟੀ ਤੇ ਯੂਥ ਟੀਮ ਵੱਲੋਂ
ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤਾਂ ਪੀਪਲ ਰੀਅਲੀ ਐਪਰੀਸ਼ੀਏਟ ਇੱਥੇ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਉਹ ਲੰਗਰ ਲੈਣ ਆ ਰਹੇ ਜਿਸ ਤਰ੍ਹਾਂ ਡੇਲੀ ਆਪਾਂ ਸਰਵਿੰਗ ਕਰਦੇ ਹਾਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ Just donating it for the homeless, the needed people and the hospital. Thought this is the only way to celebrate my 50th, do a bit of donation. Yeah, Dom's helped me today. Elia, do you have anything to say? We're so grateful. Yeah, we're so grateful. Thank you so much. We really appreciate it. Okay, thank you. On behalf of Singh Sabha London East, just want to say thank you to all the King Jules staff for all the hard work and dedication they do, day in, day out. And not only these guys, all the key workers up and down the country. I mean, they put their life on the line to save others. So once again, thank you to all you guys for all the hard work you do day in, day out. A couple of words from anyone? Yeah, thank you very much. We really appreciate this. It has been quite busy and everything, and you know, this actually helps. And can't thank you enough. Thank you. Thank you. ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, ਗੁਰਦੁਆਰਾ ਬਾਰਕਿੰਗ ਤੇ 7 ਕਿੰਗ ਦੇ ਸਿੰਘ ਸਭਾ ਲੰਡਨ ਈਸਟ ਦੇ ਗੁਰੂ ਘਰਾਂ ਵੱਲੋਂ ਸ਼ਹੀਦਾਂ ਦੇ ਸਰਤਾਜ 5ਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਜੋ ਅੱਜ ਛਬੀਲ 7 ਕਿੰਗ ਗੁਰੂ ਘਰ ਵਿਖੇ ਲਗਾਈ ਗਈ ਆ, ਯੂਥ ਪਾਰਟੀ ਵੱਲੋਂ ਅਤੇ ਸਿੰਘ ਸਭਾ ਲੰਡਨ ਈਸਟ ਦੀ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੇ ਸੰਗਤਾਂ ਨੂੰ ਇਸ ਗੱਲ ਦਾ ਬੜੇ ਮਾਣ ਨਾਲ ਕਹਿ ਸਕਦੇ ਹਾਂ ਕਿ ਸਤਿਗੁਰਾਂ ਦੀ ਜਿਹੜੀ ਸ਼ਹੀਦੀ ਸੀਗੀ ਉਹ ਸਿੱਖ ਪੰਥ ਵਾਸਤੇ ਕਿੰਨੀ ਮਹਾਨ ਸੀ। ਸਤਿਗੁਰੂ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਤਾਂ ਆਪਾਂ ਆਖਦੇ ਹਾਂ ਕਿ ਪਹਿਲੀ ਜਿਹੜੀ ਸ਼ਹੀਦੀ ਸੀਗੀ ਆਪਣੀ ਸਿੱਖ ਧਰਮ ਦੇ ਵਿੱਚ 5ਵੇਂ ਪਾਤਸ਼ਾਹ ਜੀ ਨੇ ਉਸ ਵੇਲੇ ਜਹਾਂਗੀਰ ਜਿਹੜਾ ਹੁਕਮਰਾਨ ਸੀ ਉਸ ਵੇਲੇ ਮੁਗਲ ਬਾਦਸ਼ਾਹ ਸੀ, ਉਹਦੇ ਹੁਕਮ ਦੇ ਨਾਲ ਸਤਿਗੁਰਾਂ ਜੀ ਨੂੰ ਲਾਹੌਰ ਵਿੱਚ ਸੱਦਿਆ ਗਿਆ। ਉੱਥੇ ਸਤਿਗੁਰਾਂ ਜੀ ਨੂੰ ਪਹਿਲਾਂ ਦੇਗ ਦੇ ਵਿੱਚ ਗਰਮ ਦੇਗ ਦੇ ਵਿੱਚ ਬਾਲਿਆ ਗਿਆ, ਫਿਰ ਸਤਿਗੁਰਾਂ ਜੀ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ। ਕਿਸ ਤਰ੍ਹਾਂ ਕਿੰਨੀਆਂ ਸਤਿਗੁਰਾਂ ਜੀ ਉੱਤੇ ਇੰਨੇ ਜ਼ਿਆਦਾ ਤਸੀਹੇ ਦਿੱਤੇ ਗਏ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਵੀ ਇਹ ਆਖਿਆ ਤੇਰਾ ਭਾਣਾ ਮਿੱਠਾ ਲਾਗੇ ਹਰਨਾਮ ਪਦਾਰਥ ਨਾਨਕ ਮੰਗੇ। ਸਤਿਗੁਰੂ ਜੀ ਸ਼ਾਂਤੀ ਦੇ ਪੁੰਜ ਸਨ, ਉਹਨਾਂ ਨੇ ਕੋਈ ਵੀ ਇਹੋ ਜਿਹਾ ਕੋਈ ਕਾਰਨਾਮਾ ਨਹੀਂ ਕਰਨ ਵਾਸਤੇ ਦਿਖਾਇਆ, ਜਾਂ ਉਹਨਾਂ ਨੇ ਇੱਥੋਂ ਤੱਕ ਕਿ ਸਤਿਗੁਰਾਂ ਜੀ ਦਾ ਜਿਹੜਾ ਅਨੰਤ ਸੇਵਕ ਸੀ, ਭਾਵੇਂ ਉਹ ਮੁਸਲਮਾਨ ਸੀ, ਸਾਈਂ ਮੀਆਂ ਮੀਰ ਜੀ ਸੀ, ਉਹਨਾਂ ਨੇ ਵੀ ਆਖਿਆ ਜਦੋਂ ਦੇਖਿਆ ਸਤਿਗੁਰਾਂ ਨੂੰ ਤੱਤੀ ਤਵੇ 'ਤੇ ਬੈਠਿਆ, ਉਹਨਾਂ ਆਖਿਆ ਕਿ ਸਤਿਗੁਰੂ ਜੀ ਤੁਸੀਂ ਸਾਨੂੰ ਹੁਕਮ ਕਰੋ, ਅਸੀਂ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿੰਦੇ ਹਾਂ। ਅਤੇ ਸਤਿਗੁਰੂ ਜੀ ਉਹਨਾਂ ਨੂੰ ਆਖਿਆ ਨਹੀਂ, ਮਹਾਰਾਜ ਦੇ ਭਾਣੇ ਵਿੱਚ ਹੀ ਰਹਿਣਾ ਹੈ। ਸੋ ਸਤਿਗੁਰਾਂ ਜੀ ਨੇ ਉਸ ਅਕਾਲ ਪੁਰਖ ਦਾ ਭਾਣਾ ਮੰਨਦਿਆਂ ਹੋਇਆਂ ਸ਼ਹਾਦਤ ਪ੍ਰਾਪਤ ਕੀਤੀ, ਸਿੱਖ ਧਰਮ ਦੇ ਵਿੱਚ ਇੱਕ ਨਵੀਂ ਮਿਸਾਲ ਪੈਦਾ ਕੀਤੀ। ਉਸ ਤੋਂ ਬਾਅਦ ਅੱਜ ਤੱਕ ਇੰਨੀਆਂ ਜ਼ਿਆਦੀਆਂ ਸ਼ਹੀਦੀਆਂ ਹੋ ਚੁੱਕੀਆਂ 84 ਦੇ ਵਿੱਚ, ਜਾਂ ਵੱਡੇ ਘੱਲੂਘਾਰੇ ਛੋਟੇ ਘੱਲੂਘਾਰੇ। My job basically is to just to organise all the deliveries, all the drivers, make sure they pick the Langar up on time, deliver it to the 5 hospitals, to the care homes, to the elderly, the vulnerable in the evenings, to the Salvation Army's Barking Learning Centre, to make sure the groceries coming in, get the containers and the spoons and the carrier bags. Make sure guys are there to help pack the food in the mornings. Thank you, Sam. As mentioned, Sam's team has been a key player in identifying the right places for our langar to go to, our food to go to. Hasn't been easy, it's been very challenging, and one of the challenging was to identify the places of most need. And a big thank you to Sam's team, Habiba Ali, who's been our coordinator from Sam's team, who's been on the phone to us few times an hour at first, we could say, all day long, every single day, to ensuring the places that most needed it got it. Not just anywhere, not just people that around. There was a whole vetting process, and we ensured that the correct places got the langar at the times they needed it. 4,000 meals a day, a week, 500 plus meals a day. This might sound easy, but it's a big number and a hard target to reach, which we have successfully reached, and more, thanks to all the supporters, all the sangats, all our helpers from inside our Gurdwaras here who prepare it, from the guys who come in and pack it, from the drivers that have been
coming with their PPE and delivering it safely to the vulnerable people in all the different places, organisations, houses, everywhere else that we've needed it. A big thank you to Sam, Terry and his team for supporting us, because without them, it was one job is preparing the langar and setting the stalls up. The second, the most important job I would say, is identifying the places of need within our community, and they've been a great help, so thank you very much to Sam's team. Praise obviously for Singh Sabha London East. You know, in difficult times, you know, people step up. And these guys didn't just step up, they went above and beyond. The generosity of the community, the generosity of both the Gurdwara here in Seven Kings and in Barking has just, you know, bowled me over. And, you know, people all across Ilford and Redbridge and East London are talking about the work these guys are doing. And it's been an absolute honour to be working with them. So 5 local hospitals, including Nightingale Hospital, was set up as the emergency hospital for COVID, plus our very local hospitals here, King George and Queen's Hospital. They've been delivering meals to all of these different places, as well as going to care homes, to vulnerable residents, working with the Redbridge Mutual Aid Group. They actually pledged to deliver 550 meals a day, and they've not only done that, they've surpassed that, in some cases delivering more than 4,000 meals in a week. I mean, that is absolutely incredible. This has meant that vulnerable residents, old folk who, you know, perhaps shouldn't be going out because of the lockdown rules, have had a nice hot meal on a regular basis brought straight to their home. And it's been absolutely fantastic. And you know what, I'll be quite clear, I think it's actually would have helped save people's lives. It would have saved people from getting the infection, and it's also given people hope, made people feel, you know, that they have people that care about them. You know, the Sikh community and SSLE have just stepped up to the plate, and it's just been phenomenal to see every day the voluntary work. People haven't just sat at home and thought, oh God, when's this all going to be over? They've actually said, we're going to do something, we're going to get organised, and look what we've achieved. You look up here, all the places that we've delivered to, you know, and it's been an absolute fantastic working with my team. When people have contacted my office and said, actually, we've got another care home, we've got more vulnerable people, people with disabilities, people even recovering from cancer who've needed food to be taken to them so they didn't have to go to the shops. This has meant so much to people. I've actually been out with the team a few times delivering some of the food, and some of those people are so grateful, almost with tears in their eyes, just saying thank you to Singh Sabha London East and thank you to my team for working with them to make this happen. ਅੱਜ ਅਸੀਂ ਗੁਰਦੁਆਰਾ ਬਾਰਕਿੰਗ ਵਿਖੇ ਅੱਜ ਇਕੱਤਰ ਹੋਏ ਹਾਂ, ਜਿੱਥੇ ਕਿ ਸਾਡੇ ਕਮਿਊਨਿਟੀ ਦੇ ਸੈਲਵੇਸ਼ਨ ਆਰਮੀ ਤੋਂ ਆਏ, ਸੈਲਵੇਸ਼ਨ ਆਰਮੀ ਵਾਲੋਂ ਜੈਂਟਲਮੈਨ ਆਏ ਹੋਏ ਹਨ, ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਕਰਦਾ ਹਾਂ ਜਿਹੜੇ ਉਹਨਾਂ ਨੇ ਵਲੰਟੀਅਰ ਹੀ ਆਖਿਆ ਕਿ ਅਸੀਂ ਇੱਥੋਂ ਚੱਕ ਕੇ ਆਪ ਲੈ ਜਾਇਆ ਕਰਾਂਗੇ, ਤੇ ਅਦਰਵਾਈਜ਼ ਜਿੱਦਾਂ ਪਿਛਲੇ 2.5 ਮਹੀਨਿਆਂ ਤੋਂ ਨੀਲੀ 3 ਮਹੀਨੇ ਹੋ ਚੱਲੇ ਆ, ਤੇ 3 ਮਹੀਨਿਆਂ ਤੋਂ ਸਾਡੇ ਨੌਜਵਾਨ ਇਹ ਸੇਵਾ ਕਰ ਰਹੇ ਹਨ, ਤੇ ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਤੇ ਆਸ ਕਰਦਾ ਹਾਂ ਸਾਡੇ ਲਾਂਗਰੀ ਸਾਹਿਬਾਨ ਜਿਹੜੇ ਕਿ ਇਹਨਾਂ ਨੂੰ ਕੁੱਕ ਕਰਕੇ ਬਣਾ ਕੇ ਪੈਕ ਕਰਕੇ ਦਿੰਦੇ ਹਨ, ਤੇ ਹੋਰ ਵੀ ਸੰਗਤਾਂ ਦਾ ਸਾਥ ਲੈਂਦੇ ਰਹਿੰਦੇ ਹਨ। ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਇਹਨਾਂ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਤਿ ਸੰਗਤ ਜੀ, ਮੇਰਾ ਨਾਮ ਹਰਦਿਆਲ ਸਿੰਘ ਰਾਇਆ, ਮੈਂ ਇੱਥੇ ਬਾਰਕਿੰਗ ਗੁਰਦੁਆਰੇ ਵਿੱਚ ਸਕੱਤਰ ਦੇ ਤੌਰ 'ਤੇ ਕੰਮ ਕਰਦਾ ਹਾਂ। ਅੱਜ ਸਾਡੇ ਜੋ ਲੋਕਲ ਸਾਲਵੇਸ਼ਨ ਆਰਮੀ ਦੇ ਆਏ ਹਨ ਬੰਦੇ ਆਪਣਾ ਫੂਡ ਕਲੈਕਟ ਕਰ, ਜੋ ਕਿ ਪਿਛਲੇ 2 ਮਹੀਨਿਆਂ ਤੋਂ ਇੱਥੇ ਇਕੱਠੇ ਕਰ ਰਹੇ ਹਨ। ਇਹੀ ਨਹੀਂ ਕਿ ਬਾਕੀ ਵੀ ਹੋਰ ਦੁਆਰੇ 4 ਹਸਪਤਾਲ ਜਿਹੜੇ ਹਨ, ਕਿੰਗ ਜਾਰਜ, ਕੁਈਨ ਜਾਰਜ, ਬਾਰਕਿੰਗ ਕਮਿਊਨਿਟੀ ਹਸਪੀਟਲ, ਨਾਈਟਿੰਗੇਲ, ਸਾਰਿਆਂ ਨੂੰ ਆਪਣੇ ਨੌਜਵਾਨ ਜਿਹੜੇ ਸਿੰਘ ਸਭਾ ਲੰਡਨ ਈਸਟ ਦੇ ਨੂੰ ਪ੍ਰੋਵਾਈਡ ਕਰ ਰਹੇ ਹਨ। ਉਹ ਕਰ ਰਹੇ ਹਨ ਇਹ ਕਿਸਮ ਦਾ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਸੱਚਾ ਸੌਦਾ ਸ਼ੁਰੂ ਕੀਤਾ ਸੀ, ਔਖੇ ਸਾਧੂਆਂ ਨੂੰ ਖਾਣਾ ਖਵਾਇਆ ਸੀ, ਉਹੀ ਪ੍ਰਥਾ ਜਿਹੜੀ ਹੁਣ ਚੱਲਦੀ ਰਹੀ ਹੈ। ਪਰ ਅੱਗੇ ਅਰਦਾਸ ਕਰਦੇ ਹਾਂ ਕਿ ਗਾਹਾਂ ਵੀ ਮੌਕਾ ਜਦੋਂ ਵੀ ਆਵੇ ਆਪਾਂ ਇਸੇ ਹੀ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਦੀ ਸੇਵਾ ਕਰਦੇ ਰਹਾਂਗੇ। ਇਹਨਾਂ ਸ਼ਬਦਾਂ ਵਿੱਚ ਫਤਿਹ ਬੁਲਾਉਂਦਾ ਨਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। You guys have done a smashing job in the last 3 months. Absolutely smashing. Yeah, I know a lot of the homeless guys here really appreciate the food that you brought through. Yeah, and so keep up the good work, guys. It's a nice message for all our volunteers. Like, you know, Singh Sabha London is a charity itself. It relies on donations and volunteers. Yeah. So this is a nice message for all our volunteers who've gone out their way, risked their lives, you know, for the homeless. Yeah, that's what we're all doing, all risking ourselves. Well done, guys. Thanks very much. Keep the good work up, lads. Cheers.
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜਿਵੇਂ ਕਿ ਪਤਾ ਹੈ ਕਿ ਲਾਕਡਾਊਨ ਦੇ ਦੌਰਾਨ ਸਾਰੀ ਸੰਗਤ ਸਾਰੀ ਦੁਨੀਆ ਘਬਰਾਈ ਗਈ ਸੀ ਤੇ ਇੱਕ ਪੈ ਗਿਆ ਸੀ ਉਹਨਾਂ ਦੇ ਵਿੱਚ ਤੇ ਕਈਆਂ ਨੂੰ ਤਾਂ ਰੋਟੀ ਖੁਣੋਂ ਵੀ ਇਹ ਸੀ ਕਿ ਰੋਟੀ ਕਿਸ ਤਰ੍ਹਾਂ ਮਿਲੇ। ਗੁਰਦੁਆਰਾ ਸਿੰਘ ਸਭਾ ਲੰਡਨ ਈਸਟ ਬਾਰਕਿੰਗ ਤੇ 7 ਕਿੰਗਸ ਦੇ ਯੂਥ ਕਬੱਡੀ ਕਲੱਬ ਨੇ ਇਹ ਇੱਕ ਅਜਿਹਾ ਉਪਰਾਲਾ ਕੀਤਾ ਕਿ ਜਿਸ ਦੇ ਵਿੱਚ ਉਹਨਾਂ ਨੇ ਬੜੀ ਹਿਫਾਜ਼ਤ ਦੇ ਨਾਲ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਲੰਗਰ ਤਿਆਰ ਕਰਦੇ ਸੀ ਉਹਨਾਂ ਵਾਸਤੇ ਵੀ ਪਰਮਾਤਮਾ ਨੂੰ ਕਹਿੰਦੀ ਹੈ ਕਿ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇਵੇ। ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਸਾਡੇ ਗ੍ਰੰਥੀ ਸਾਹਿਬ ਸੀ ਉਹ ਸਵੇਰੇ ਦੁਪਹਿਰ ਨੂੰ ਸ਼ਾਮ ਨੂੰ ਜੋ ਵੀ ਆਪਣੀ ਸਿੱਖ ਮਰਿਆਦਾ ਦੇ ਅਨੁਸਾਰ ਕੰਮ ਕਰਨੇ ਸੀ ਉਹ ਸਭ ਕਰ ਰਹੇ ਸੀ। ਸਵੇਰੇ ਪ੍ਰਕਾਸ਼ ਕਰਨਾ, ਸ਼ਾਮ ਨੂੰ ਸੋਦਰ ਜੀ ਦੀ ਚੌਂਕੀ ਤੇ ਉਸ ਤੋਂ ਬਾਅਦ ਸੁਖਾਸਨ ਤੇ ਨਾਲ ਹੀ ਜਿਸ ਵੇਲੇ ਕਿ ਲੰਗਰ ਦੀ ਗੱਲ ਆਈ ਤੇ ਇਹ ਸਾਡੇ ਯੂਥ ਕਬੱਡੀ ਕਲੱਬ ਨੇ ਸਾਰੇ ਮੁੰਡਿਆਂ ਨੇ ਮਿਲ ਕੇ ਇਸ ਪ੍ਰਕਾਰ ਦੇ ਲੰਚ ਬਾਕਸ ਕਹਿ ਲਓ ਜਾਂ ਕੰਟੇਨਰ ਕਹਿ ਲਓ ਤਿਆਰ ਕੀਤੇ ਤੇ ਉਹ ਹਸਪੀਟਲਸ ਵਿੱਚ ਜਿੱਥੇ ਪਹੁੰਚਾਣੇ ਸ਼ੁਰੂ ਕੀਤੇ ਉੱਥੇ ਲੋੜਵੰਦ ਆ ਕੇ ਗੁਰਦੁਆਰਾ ਸਾਹਿਬ ਤੋਂ ਵੀ ਇਕੱਠੇ ਕਰਦੇ ਸਨ ਤੇ ਨਾਲ ਹੀ ਜਿਹੜੇ ਲੋਕ ਨਹੀਂ ਸੀ ਆ ਸਕਦੇ ਬਜ਼ੁਰਗ ਸਨ ਜਾਂ ਕਿਸੇ ਹੋਰ ਗੱਲ ਕਰਕੇ ਉਹਨਾਂ ਨੂੰ ਇਹ ਘਰਾਂ ਦੇ ਵਿੱਚ ਲੰਗਰ ਪਹੁੰਚਾਉਂਦੇ ਸੀ। ਇਹਨਾਂ ਸਾਰਿਆਂ ਦਾ ਗਿਆਨੀ ਸਾਹਿਬਾਨ ਦਾ ਆਪਣੇ ਕਬੱਡੀ ਕਲੱਬ ਦਾ ਤੇ ਲੰਗਰ ਬਣਾਉਣ ਵਾਲਿਆਂ ਦਾ ਸਾਰਿਆਂ ਦਾ ਮੈਂ ਬਹੁਤ ਥੈਂਕਸ ਕਰਦੀ ਹਾਂ ਆਪਣੀ ਕਮੇਟੀ ਵੱਲੋਂ ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਦਾ ਇਹ ਕੰਮ ਜਦੋਂ ਕਿ ਸਾਰੇ ਅਸੀਂ 70+ ਵਿੱਚ ਹੈਗੇ ਹਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਤੇ ਇਹਨਾਂ ਮੁੰਡਿਆਂ ਨੇ ਸਾਰਾ ਕੰਮ ਸੰਭਾਲ ਲਿਆ ਤੇ ਇਹ ਸੁਖਵੀਰ ਬੜੀ ਸੋਹਣੀ ਗੱਲ ਉਸ ਦਿਨ ਰੇਡੀਓ ਤੇ ਕਹਿ ਗਿਆ ਕਿ ਕਹਿੰਦਾ ਇਹ ਸਾਡੀ ਸੇਵਾ ਨਹੀਂ ਹੈ, ਇਹ ਸਾਡਾ ਫਰਜ਼ ਸੀ ਕਿ ਅਸੀਂ ਬਜ਼ੁਰਗਾਂ ਦੇ ਜਿਸ ਵੇਲੇ ਕਿ ਉਹਨਾਂ ਨੂੰ ਗਵਰਨਮੈਂਟ ਦੇ ਹਦਾਇਤਾਂ ਦੇ ਦਿੱਤੀਆਂ ਕਿ ਤੁਸੀਂ ਬਾਹਰ ਨਹੀਂ ਆਣਾ ਤੇ ਉਹਨੇ ਕਿਹਾ ਕਿ ਸਾਨੂੰ ਫਿਰ ਅੱਗੇ ਹੋ ਕੇ ਇਹ ਕੰਮ ਕਰਨਾ ਪਿਆ। ਪਰ ਜਦੋਂ ਇਹ ਕੰਮ ਸਾਰਾ ਠੀਕ ਹੋ ਜਾਏਗਾ ਲਾਕਡਾਊਨ ਦਾ ਤਾਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਬਜ਼ੁਰਗ ਆਪੇ ਆਪਣੀ ਕਮੇਟੀ ਦੇ ਵਿੱਚ ਆ ਕੇ ਫਿਰ ਤੋਂ ਕੰਮ ਕਰਨਗੇ। ਇਸ ਵਾਸਤੇ ਸੁਖਬੀਰ, ਮਨਦੀਪ, ਕਮਲ ਸਾਰੇ ਪਿੰਦਾ ਇਹ ਸਾਰੇ ਹੀ ਇਸ ਸ਼ਾਬਾਸ਼ ਦੇ ਹੱਕਦਾਰ ਨੇ। ਮੇਰੇ ਕੋਲ ਵਰਡਸ ਨਹੀਂ ਹੈ ਕਿ ਮੈਂ ਕਿਹੜੇ ਵਰਡ ਕਰਾਂ ਤਾਂ ਹੀ ਮੈਂ ਸੋਚਾਂ 'ਚ ਪੈ ਗਈ ਸੀ। ਮਾਫ ਕਰਨਾ ਕਿ ਇਹ ਪਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇਵੇ। ਇੰਨਾ ਹੀ ਕਹਿੰਦੀ ਹੋਈ ਮੈਂ ਇੰਦਰਜੀਤ ਪਾਟਿਆ ਮੈਂ ਸਟੇਜ ਸੈਕਟਰੀ ਗੁਰਦੁਆਰਾ ਸਿੰਘ ਸਭਾ ਦੀ 7 ਕਿੰਗਸ ਦੀ ਹੈਗੀ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੀ ਅਰਦਾਸ ਕਰਦੀ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।